हाँ जी हरप्रीत, मैं अमरजोत सिंह बोल रहा हूँ। मेरे नाल सुखमन भी जुड़े हुए हैं। तुहाडा इंटरव्यू होया मेरे ख्याल अज या कल, शायद कल। अच्छा हाँ जी सर, कल मेरा इंटरव्यू सीगा दिल्ली हाई कमीशन कनेडा च। अच्छा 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 पहला थोड़ा जा अपना बैकग्राउंड थोड़ा दसो कि भी की तुहाडा जरा जस्ट ब्रीफली कि की तुहाडा जिहड़ी मैरिज किन्नी पुरानी है, किन्नी बार तुसीं पहला अप्लाई कर चुके हो, फिर इंटरव्यू किस तरह है, इहदे बारे दसो जरा। सर मैं अपना इस तो पहला अप्लाई किया सीगा 2017 दे विच, ते रिफ्यूज हो गया सीगा मेरा केस, ते ओके उस तो बाद असीं दोबारा रिप्लाई किया, ते हुण जिहड़ी मेरी इंटरव्यू सक्सेसफुल रही है। ओके सो मैरिज कितनी पुरानी है? मैरिज सर साड़ी हो गई 3 साल पुरानी हैगी है। 3 साल पुरानी है। ठीक है ठीक है ठीक है। सो पहली बार भी तुहाडा इंटरव्यू आ चुका है ये, मतलब कि ये सेकंड बार इंटरव्यू है शायद, नहीं सर, इस तो पहला भी इंटरव्यू आ गई सी मेरी। इस तो पहला भी इंटरव्यू आ गई सी। ठीक है ठीक है ठीक है। इन्हों का सर पीआर का केस है, इन्हों का स्पाउजल स्पॉन्सरशिप दे विच है, नॉट ओपन वर्क वन, बट इतने मैं दस देना चाहता सुनने वाले नु अच्छा पी आर कि का केस, सॉरी। हाँ जी अच्छा, ठीक है ठीक है। सो वाइफ तुहाडे इत्थे है, पी आर है इन कैनेडा। हाँ जी सर। अच्छा ठीक है चलो गो अहेड एंड दसो किस तरह होया, किस तरह उन्होंने सवाल पूछे, केड़े केड़े सवाल पूछे, उतों शुरू करो। पहला मैं लोगों को दस देना चाहना कि ये जिहड़ा सारा मेरी जित दा सिरा है अपना सर दे सिर जा रहा है, क्योंकि इस तो पहला जब मैं इंटरव्यू देन गया सी मैं ना डीपली नहीं सी गया। आपां सिंपल जिवें उठ के तुर पैने हुंने ना जी, मेरी इंटरव्यू, मैं इंटरव्यू देन जाना, मैं उदां चल। अच्छा ते एक अपने च हुंदा वी आपां जट बूट बंदे आपां तां कढ ही जावांगे, है ना, हौसला हुंदा एक। ते मैं पूरा गया आपदे जानी बन तन के, ते बैठा जदों ते कि उन्होंने मैनूं दूजे तीजे क्वेश्चन च उलझा लिया वीजा ऑफिसर ने, क्योंकि अपने कोल उन्ने प्रिपेयर जवाब नहीं हुंदे जिन्ने वो मंगदे है, आपां नहीं डिफाइन कर सकते उन्होंने। ते होया कि उस तो बाद जी रिफ्यूजल आ गई, ते उदों मैं कदे कदे तुहाडी वीडियो देखदा हुंदा सीगा, बट स्किप कर दिंदा हुंदा सीगा भी नहीं, है ना, चलो छड्डो। ते उदों बाद सर मैं कंटिन्यूअसली तुहाडी वीडियो देखनी शुरू कीती, मैं देखना की क्वेश्चन पुछदे, क्योंकि इन्हां चो ही आउंदे है जिहड़ियां तुसीं वीडियो अपलोड करदे हो ना, वीजा ऑफिसर इन्हां दे इर्द गिर्द ही घूमदे है। बिल्कुल ते फिर मैं देखनियां शुरू कीतियां, उस तो बाद चलो तुहाडे नाल राबता होया मेरा, है ना, सुखमन वीरे नाल होया। इन्हां ने बहुत मैनूं डीपली समझाया। सुखमनी वीरा बैठा है, जदों पहले दिन इन्हां ने मेरी इंटरव्यू कीती, सुखमनी वीरे दस्सियो मैं किन्ना कुछ जानदा सीगा। ਇੱਥੇ ਸਰ ਮੈਂ ਤੁਹਾਨੂੰ ਯਾਦ ਕਰਵਾਉਂਗਾ ਜਦੋਂ ਫਸਟ ਟਾਈਮ ਫਸਟ ਡੇ ਇਹਨਾਂ ਦੀ ਆਪਾਂ ਫਸਟ ਸੈਸ਼ਨ ਕੀਤਾ ਸੀ ਸੌਰੀ, ਤੇ ਨੈਕਸਟ ਡੇ ਮੈਂ ਤੁਹਾਨੂੰ ਕਾਲ ਕੀਤੀ ਤੇ ਮੈਂ ਤੁਹਾਨੂੰ ਕਿਹਾ ਕਿ ਸਰ ਇਹ ਕੇਸ ਬਹੁਤ ਵੀਕ ਆ ਕਿ ਉਹਨਾਂ ਨੂੰ ਬਿਲਕੁਲ ਵੀ ਨੌਲੇਜ ਨਹੀਂ ਆਪਣੀ ਵਾਈਫ ਬਾਰੇ, ਤੇ ਆਪਾਂ ਨੂੰ ਕਿਉਂਕਿ ਇਹਨਾਂ ਦੇ ਮਾਮਾ ਜੀ ਨੇ ਵਿੱਚ ਸਾਰਾ ਇਨੀਸ਼ੀਏਟਿਵ ਲਿਆ ਸੀ, ਉਹਨਾਂ ਨੇ ਆ ਕੇ ਸਾਰਾ ਫੀਸ ਵਗੈਰਾ ਪੇ ਕਰਕੇ ਆਪਣੇ ਤੱਕ ਲਿੰਕ ਕੀਤਾ ਸੀ। ਸੋ ਉਸ ਦਿਨ ਆਪਾਂ ਤਿੰਨਾਂ ਨੇ ਕਾਨਫਰੰਸ ਕਾਲ ਲਾਈ ਸੀ, ਇਹਨਾਂ ਦੇ ਮਾਮਾ ਜੀ ਨੂੰ ਕਾਲ ਕੀਤੀ ਸੀ, ਤੁਸੀਂ ਮੈਂ ਤੇ ਇਹਨਾਂ ਦੇ ਮਾਮਾ ਜੀ ਸੀ, ਯਾਦ ਹੈ ਤੇ ਯਾਦ ਉਹਨਾਂ ਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਕਰਕੇ, ਕਿਉਂਕਿ ਉਸ ਦਿਨ ਤੇ ਅਸੀਂ ਇਹ ਵੀ ਕਹਿਣ ਤੱਕ ਤਿਆਰ ਸੀ ਵੀ ਜੋ ਤੁਸੀਂ ਪੈਸੇ ਪੇ ਕੀਤੇ ਅਸੀਂ ਵਾਪਸ ਕਰ ਦਿੰਦੇ ਜੇ ਤੁਸੀਂ ਇਹਨੂੰ ਕੰਟੀਨਿਊ ਨਹੀ�ं ਕਰਨਾ ਚਾਹੁੰਦੇ, ਕਿਉਂਕਿ ਕੱਲ ਨੂੰ ਤੁਸੀਂ ਕਹੋਗੇ ਵੀ ਪੈਸੇ ਵੀ ਦਿੱਤੇ ਤੇ ਇਹ ਕੰਮ ਨਹੀਂ ਹੋਇਆ, ਕਿਉਂਕਿ ਉਸ ਟਾਈਮ ਮੈਨੂੰ ਡਰ ਲੱਗਦਾ ਸੀ ਕਿ ਇਹ ਮੈਨੂੰ ਨਹੀਂ ਲੱਗਦਾ ਕਿ ਇਹ ਤਿਆਰੀ ਕਰ ਪਾਉਣਗੇ, ਕਿਉਂਕਿ ਇਹਨਾਂ ਨੂੰ ਇੱਕ ਤਾਂ ਹੁੰਦਾ ਵੀ 20-30% ਨੌਲੇਜ ਹੈ, ਪਰ ਉਸ ਟਾਈਮ ਇਹਨਾਂ ਨੂੰ ਨੌਲੇਜ ਨਹੀਂ ਸੀ, ਸ਼ਾਇਦ ਇਹ ਇਹਨਾਂ ਨੂੰ ਸੀ ਕਿ ਸਿੰਪਲੀ ਹੋ ਜਾਣਾ ਸਾਰਾ ਕੁਛ ਕਿ ਇਹ ਚੀਜ਼ਾਂ ਦੀ ਕੀ ਲੋੜ ਹੈ, ਇਹ ਆਮ ਕੁਐਸਚਨ ਵੀ ਉਹ ਕੀ ਕਰਦੇ ਆ ਜਾਂ ਕਿੰਨੇ ਘੰਟੇ ਕੰਮ ਕਰਦੇ ਕਿੱਥੇ ਕੀ, ਇਹਨਾਂ ਦੀ ਕੀ ਲੋੜ ਹੈ। ਸੋ ਉਸ ਦਿਨ ਮੈਂ ਡਰ ਗਿਆ ਸੀ, ਇਸ ਕਰਕੇ ਆਪਾਂ ਕਾਨਫਰੰਸ ਕਾਲ ਵੀ ਕੀਤੀ ਸੀ, ਬਟ ਜਦੋਂ ਮੈਂ ਇਹਨਾਂ ਦਾ ਨੈਕਸਟ ਸੈਸ਼ਨ ਕੀਤਾ ਜੋ ਫਸਟ ਦੇ ਵਿੱਚ ਜੋ ਸਾਰਾ ਕੁਛ ਇਹਨਾਂ ਨੂੰ ਦੱਸਤਾ ਸੀ ਕਿ ਇਸ ਤਰ੍ਹਾਂ ਕੁਐਸਚਨ ਆ ਸਕਦੇ ਆ ਤੁਹਾਡੇ ਕੇਸ ਦੇ ਅਕੋਰਡਿੰਗ, ਆਹ ਕੁਐਸਚਨ ਬਣਦੇ ਆ ਤੇ ਤੁਸੀਂ ਇਹਨਾਂ ਦੀ ਪ੍ਰੈਪਰੇਸ਼ਨ ਕਰੋ, ਤਿਆਰੀ ਕਰੋ, ਇਹਨਾਂ ਦੇ ਅਪਰੋਪਰੀਏਟ ਆਨਸਰ ਤੁਹਾਡੇ ਕੋਲ ਹੋਣੇ ਚਾਹੀਦੇ ਆ। ਐਂਡ ਜਦੋਂ ਨੈਕਸਟ ਸੈਸ਼ਨ ਇਹਨਾਂ ਦਾ ਕੀਤਾ ਫਿਰ ਮੈਨੂੰ ਲੱਗਾ ਸੀ ਕਿ ਹਾਂ ਠੀਕ ਆ, ਇਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ, ਬਟ ਇਹਦੇ 'ਚ ਨਾ ਸਰ ਇਹਨਾਂ ਦੇ ਜਿਹੜੇ ਜਿਹੜਾ ਇਹਨਾਂ ਦਾ ਲਾਇਰ ਹੋਊਗਾ, ਆਪਾਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦੇ, ਬਟ ਜਦੋਂ ਇਹਨਾਂ ਦੀ ਇੰਟਰਵਿਊ ਰਿਫਿਊਜ਼ ਹੋਈ ਸੀ ਉਹਨੇ ਇਹਨਾਂ ਨੂੰ ਸਹੀ ਡਾਇਰੈਕਸ਼ਨ ਨਹੀਂ ਦਿੱਤੀ, ਅਜੇ ਵੀ ਚਲੋ ਇਹਨਾਂ ਦਾ ਵੀਜ਼ਾ ਲੱਗ ਗਿਆ ਬਟ ਕਈ ਜਗ੍ਹਾ ਤੇ ਇਹਨਾਂ ਦਾ ਕੇਸ ਵੀਕ ਸੀ ਕਾਫੀ, ਕਿਉਂਕਿ ਇੱਕ ਤਾਂ ਉਹਨਾਂ ਨੇ ਵਿਜ਼ਿਟ ਕਰਨ ਲਈ ਇਹਨਾਂ ਨੂੰ ਸ਼ਾਇਦ ਕਿਹਾ ਨਹੀਂ ਜਾਂ ਕਿਹਾ ਤੇ ਇਹਨਾਂ ਨੇ ਬਿਲਕੁਲ ਥੋੜੀ ਇਹਨਾਂ ਦੇ ਵਾਈਫ ਨੇ ਵਿਜ਼ਿਟ ਕੀਤੀ, ਇਸ ਤੋਂ ਇਲਾਵਾ ਵੀ ਹੋਰ ਵੀ ਇਹਨਾਂ ਕੋਲ ਜਿਹੜੇ ਰਿਲੇਸ਼ਨਸ਼ਿਪ ਨੂੰ ਪ੍ਰੂਵ ਕਰਨ ਵਾਲੇ ਜਿਹੜੇ ਪ੍ਰੂਫ ਸੀ ਉਹ ਵੀ ਬਹੁਤ ਘੱਟ ਸੀ ਇਸ ਟਾਈਮ। ਤੇ ਉਸ ਤੋਂ ਬਾਅਦ ਸਰ ਅਸੀਂ ਡੇਲੀ ਆਪਣਾ ਸੁਖਮਨੀਰ ਇੰਟਰਵਿਊ ਕਰਦਾ ਸੀਗਾ, ਤੇ ਮੈਂ ਵੀ ਸਰ ਉਹ ਦਿਨਾਂ ਚ ਨਾ ਤੁਹਾਡੀਆਂ ਮੈਂ ਵੀਡੀਓ ਡਾਊਨਲੋਡ ਕਰ ਲਈਆਂ, ਤੇ ਹਰ ਟਾਈਮ ਮੈਂ ਸੁਣਦਾ ਰਹਿੰਦਾ ਸੀਗਾ ਵੀਡੀਓ ਤੁਹਾਡੀਆਂ।
ਕਿਉਂਕਿ ਬਹੁਤ ਕੁਛ ਉਹਨਾਂ ਚੋਂ ਸਿੱਖਣ ਨੂੰ ਮਿਲਦਾ ਹੈ। ਤੇ ਮੈਂ ਬਹੁਤ ਚੰਗੀ ਤਰ੍ਹਾਂ ਵੀਡੀਓ ਸੁਣੀ ਆ, ਤੇ ਆਪਦੀ ਵਾਈਫ ਨਾਲ ਮੈਂ ਗੱਲ ਕਰਦਾ ਸੀਗਾ ਡੇਲੀ, ਹਨਾ, ਆਪਣੀਆਂ ਪੁਰਾਣੀਆਂ ਚੀਜ਼ਾਂ ਤੇ ਜਿਹੜੀਆਂ ਆਪਾਂ ਮਿਸ ਕਰ ਜਾਂਦੇ ਹੁੰਦੇ ਆ, ਤੇ ਉਹ ਰਿਮਾਈਂਡ ਹੋਈਆਂ ਮੇਰੇ। ਤੇ ਉਸ ਤੋਂ ਬਾਅਦ ਸਾਰਾ ਜਿਹਾ ਰਿਜ਼ਲਟ ਤੁਹਾਡੇ ਸਾਹਮਣੇ। ਤੁਸੀਂ ਤੁਸੀਂ ਪਹਿਲਾਂ ਤੁਸੀਂ ਆਪਣਾ ਇਹ ਦੱਸੋ ਕਿ ਆਪਣਾ ਵੀਜ਼ਾ ਆਫੀਸਰ ਨੇ ਤੁਹਾਨੂੰ ਕਿੱਦਾਂ ਸਟਾਰਟ ਕੀਤਾ, ਕਿੱਦਾਂ ਇੰਟਰੋਡਕਸ਼ਨ ਕਰਕੇ ਕਿੱਥੋਂ ਕਹਾਣੀ ਸਟਾਰਟ ਕੀਤੀ, ਉੱਥੇ ਕੁਛ ਕੁਛ ਕਰੋ ਜਰਾ, ਉੱਥੇ ਜਾਣਾ ਪਾਓ ਜਰਾ। ਹਾਂਜੀ, ਤੇ ਸਰ ਮੈਂ ਹਾਈ ਕਮਿਸ਼ਨ ਦੇ ਵਿੱਚ ਗਿਆ ਜਦ ਵੀਜ਼ਾ ਆਫੀਸਰ ਸੀ ਜਿਹੜੇ ਬਹੁਤ ਨਾਈਸ ਸੀਗੇ, ਤੇ ਜਦੋਂ ਮੈਂ ਬੈਠੇ ਜਾ ਕੇ ਮੈਂ ਉਹਨਾਂ ਨੂੰ ਵਿਸ਼ ਕੀਤੀ, ਉਹਨਾਂ ਨੇ ਮੈਨੂੰ ਕੀਤੀ ਤੇ ਬੈਠ ਗਏ, ਤੇ ਉਹਨਾਂ ਨੇ ਇਹੀ ਕੀਤਾ ਵੀ ਤੁਸੀਂ ਆਪਣਾ ਜਿਹੜਾ ਰਿਲੇਸ਼ਨ ਹੈ ਉਹ ਪ੍ਰੂਵ ਕਰਨਾ ਹੈ ਸਾਨੂੰ ਵੀ ਜੈਨੂਅਨ ਰਿਲੇਸ਼ਨ ਹੈ। ਤੇ ਫਸਟ ਮੇਰੀ ਮੈਰਿਜ ਬਾਰੇ ਪੁੱਛਿਆ ਵੀ ਕਦੋਂ ਹੋਈ ਸੀ, ਤੇ ਵਾਈਫ ਕੀ ਕਰਦੇ ਹੈ, ਤੇ ਕਿੰਨੀ ਦੂਰ ਉਹਨਾਂ ਦਾ ਕੰਮ ਹੈ, ਤੇ ਰਿਸ਼ਤਾ ਕਿੰਨੇ ਕਰਵਾਇਆ, ਤੇ ਉਹਨੂੰ ਵਿਜ਼ਿਟ ਕਿਉਂ ਇੰਨਾ ਘੱਟ ਕੀਤਾ, ਤੇ ਉਹਦੇ ਮੈਂ ਕਾਰਨ ਦੱਸੇ ਵੀ ਆਹ ਕਾਰਨ ਸੀਗੇ ਵੀ ਤਾਂ ਕਰਕੇ ਉਹ ਵਿਜ਼ਿਟ ਨਹੀਂ ਕਰ ਸਕੇ। ਤੇ ਐਂਡ ਤੇ ਉਹਨਾਂ ਨੇ ਫਿਰ ਇਹੀ ਸਵਾਲ ਪੁੱਛੇ ਆ ਵੀ ਇਹਨੂੰ ਤੁਸੀਂ ਜੈਨੂਅਨ ਕਿੱਦਾਂ ਹਨਾ ਕਹਿ ਸਕਦੇ ਹੋ, ਤੇ ਸੋ ਮੈਂ ਸਾਰਾ ਡਿਸਕ੍ਰਾਈਬ ਕੀਤਾ ਤੇ ਐਂਡ ਤੇ ਉਹਨਾਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਕਹਿਤਾ ਵੀ ਸਾਨੂੰ ਤੁਹਾਡਾ ਰਿਲੇਸ਼ਨ ਤੇ ਪੂਰੀ ਉਮੀਦ ਹੈ, ਤੁਸੀਂ ਵੀ ਜਿਹੜਾ ਆਪਣਾ ਉਹ ਸਾਨੂੰ ਡਿਫਾਈਨ ਕਰ ਦਿੱਤਾ ਸਾਰਾ। ਤੇ ਪਹਿਲੀ ਵਾਰ ਜਦ ਤੁਸੀਂ ਇੰਟਰਵਿਊ ਦੇ ਕੇ ਆਏ ਹੋ ਤੇ ਦੂਸਰੀ ਵਾਰ ਤੁਸੀਂ ਇੰਟਰਵਿਊ, ਇਹ ਤੁਸੀਂ ਲੱਗ ਰਿਹਾ ਕਿ ਬਹੁਤ ਸੌਖਾ ਹੈ ਕਿ ਵੀ ਉਹਨਾਂ ਨੇ ਕਹਿਤਾ ਕਿ ਵੀ ਹੋ ਗਿਆ, ਜੈਨੂਇਨ ਪ੍ਰੂਫ ਹੋ ਗਿਆ, ਕਿਹੜੇ ਕਿਹੜੇ ਸਵਾਲ ਹੁਣ ਇਸ ਵਾਰ ਪੁੱਛੇ ਗਏ ਜਿਹੜੇ ਪਹਿਲਾਂ ਨਹੀਂ ਪੁੱਛੇ ਗਏ ਸੀ? ਤਕਰੀਬਨ ਸਰ ਸਰ ਉਹੀ ਸਵਾਲ ਸੀਗੇ ਸਾਰੇ ਪੁਰਾਣੇ, ਬਟ ਏਦਾਂ ਸੀ ਵੀ ਮੈਨੂੰ ਉਹਨਾਂ ਦਾ ਪਤਾ ਲੱਗ ਗਿਆ ਸੀ ਵੀ ਇਹਨਾਂ ਦੇ ਆਨਸਰ ਕਿੱਦਾਂ ਦੇਣੇ ਆ। ਸਰ ਇਹਨਾਂ ਦੇ ਨਾ ਇਹਨਾਂ ਦੇ ਜਿਹੜੇ ਜਿਹੜੇ ਕੈਪਸ ਨੋਟ ਸੀ ਉਹਨਾਂ ਦੇ ਵਿੱਚ ਸਾਫ਼ ਕੰਸਰਨ ਲਿਖੇ ਸੀ ਵੀਜ਼ਾ ਆਫੀਸਰ ਨੇ, ਐਂਡ ਉਹ ਆਪਾਂ ਨੂੰ ਪਤਾ ਹੀ ਸੀ ਵੀ ਇਸ ਟਾਈਮ ਵੀ ਜਿਹੜਾ ਵਾ ਵੀਜ਼ਾ ਆਫੀਸਰ ਉਹਨਾਂ ਕੁਐਸਚਨਸ ਦੇ ਇਰਦ ਗਿਰਦ ਹੀ ਘੁੰਮੂਗਾ, ਕਿਉਂਕਿ ਉਹ ਕੰਸਰਨ ਜਿਹੜੇ ਹੁੰਦੇ ਆ ਉਹ ਇਮੀਗ੍ਰੇਸ਼ਨ ਹਿਸਟਰੀ ਦੇ ਵਿੱਚ ਐਡ ਹੋ ਜਾਂਦੇ, ਫਿਰ ਉਹ ਨੈਕਸਟ ਟਾਈਮ ਜਦੋਂ ਕੋਈ ਵੀ ਵੀਜ਼ਾ ਆਫੀਸਰ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠਾ ਹੋਵੇ ਉਹ ਫਾਈਲ ਉਹਦੇ ਸਾਹਮਣੇ ਜਦੋਂ ਖੁੱਲ ਜਾਂਦੀ ਫਿਰ ਉਹਨਾਂ ਹੀ ਉਹ ਕੰਸਰਨ ਨੂੰ ਐਡਰੈਸ ਕਰਵਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਐਪਲੀਕੈਂਟ ਹੁੰਦਾ ਕਿ ਤੂੰ ਇਹਨੂੰ ਐਡਰੈਸ ਕਰ, ਕਿਵੇਂ ਮੈਨੂੰ ਇਹਨਾਂ ਦੇ ਆਨਸਰ ਦੇਵੇਂਗਾ। ਸੋ ਉਹ ਕੁਐਸਚਨ ਸੀ ਉਹਨਾਂ ਦੇ ਅਕੋਰਡਿੰਗ ਹੀ ਜਿਹੜੇ ਇਸ ਵਾਰ ਵੀ ਉਹਨਾਂ ਨੇ ਸਾਫ਼ ਇਹਨਾਂ ਨੂੰ ਸਟਾਰਟਿੰਗ ਦੇ ਵਿੱਚ ਹੀ ਜਾਂਦੇ ਕਹਿ ਦਿੱਤਾ ਕਿ ਤੁਸੀਂ ਸਾਨੂੰ, ਅਸੀਂ ਕਨਫਿਊਜ਼ ਹਾਂ ਤੁਹਾਡੇ ਰਿਲੇਸ਼ਨਸ਼ਿਪ ਨੂੰ ਲੈ ਕੇ, ਤੇ ਤੁਸੀਂ ਸਾਨੂੰ ਇਹ ਸਾਰਾ ਕੁਝ ਦੱਸਣਾ ਹੈ ਕਿ ਤੁਹਾਡਾ ਰਿਲੇਸ਼ਨਸ਼ਿਪ ਜੈਨੂਇਨ ਹੈਗਾ ਆ ਜਾਂ ਨਹੀਂ ਹੈਗਾ, ਜੇ ਜੈਨੂਇਨ ਹੈ ਤੇ ਕਿਵੇਂ ਜੈਨੂਇਨ ਹੈ। ਸੋ ਇਹਨਾਂ ਦੇ ਉਸੇ ਅਕੋਰਡਿੰਗ ਹੀ ਜਿਹੜੇ ਲਾਸਟ ਕੁਐਸਚਨ ਸੀ ਉਹਨਾਂ ਦੇ ਅਕੋਰਡਿੰਗ ਹੀ ਇਹਨਾਂ ਨੂੰ ਜਿਹੜੇ ਨਵੇਂ ਕੁਐਸਚਨ ਇਸ ਟਾਈਮ ਜਿਹੜੇ ਉਹ ਪੁੱਛੇ ਗਏ, ਬਟ ਇਸ ਟਾਈਮ ਇਹ ਕੰਫੀਡੈਂਟ ਸੀ ਸ਼ਾਇਦ ਉਹਨੇ ਕੁਛ ਨਾ ਕੁਛ ਉਹਨੇ ਵੱਖਰਾ। ਇਸ ਤਰ੍ਹਾਂ ਲੱਗ ਰਿਹਾ ਕਿ ਤੁਹਾਨੂੰ ਐਗਜ਼ਾਮੀਨੇਸ਼ਨ ਜਾਣ ਤੋਂ ਪਹਿਲਾਂ ਪਰਚਾ ਆਊਟ ਹੋ ਗਿਆ, ਤੁਹਾਨੂੰ ਪਹਿਲਾਂ ਹੀ ਸਵਾਲ ਦਾ ਉਹਦੇ ਜਵਾਬ ਪਤਾ ਹੈ, ਜਾਂਦੇ ਸਾਰ ਲਿਖਣਾ ਸ਼ੁਰੂ ਕਰਤਾ। ਹਾਂਜੀ ਸਰ, ਇਹ ਸਰ ਮੈਂ ਤੁਹਾਡੀ ਵੀਡੀਓ ਦੇਖਦਾ ਸੀ ਕਿਉਂਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਹਰੇਕ ਵੀਡੀਓ ਚ ਸਮਝਾਇਆ ਹੋਇਆ ਸੀਗਾ ਵੀ ਕਿੱਦਾਂ ਆਪਾਂ ਇਹਨੂੰ ਜੈਨੂਇਨ ਦੱਸ ਸਕਦੇ ਹਾਂ, ਕਿਉਂਕਿ ਰਿਲੇਸ਼ਨ ਕਿੰਨਾ ਮਰਜ਼ੀ ਪੁਰਾਣਾ ਹੋਵੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਰਿਲੇਸ਼ਨ ਤੋਂ, ਇਹ ਜੈਨੂਇਨ ਕਿੱਦਾਂ ਹੈ ਇਹ ਪੁੱਛਦੇ ਆ ਉਹ। ਤੇ ਇਹ ਸਰ ਤੁਹਾਡੀ ਹਨਾ ਮੈਂ ਵੀਡੀਓ ਜਦੋਂ ਤੋਂ ਤੁਹਾਡੀਆਂ ਵੀਡੀਓ ਦੇਖਣੀਆਂ ਸ਼ੁਰੂ ਕੀਤੀਆਂ ਨੇ ਉਦੋਂ ਤੋਂ ਮੇਨ ਮੈਨੂੰ ਪਤਾ ਉਦੋਂ ਤੋਂ ਲੱਗਣ ਲੱਗਿਆ, ਸੋ ਇਹੀ ਚਲੋ ਕਹਿਣਾ ਚਾਹੂੰਗਾ ਸਰ ਮੈਂ। ਫਾਇਦਾ ਹੋਇਆ, ਚਲੋ ਅੱਛੀ ਅੱਛੀ ਚੀਜ਼ ਹੈ, ਫਾਇਦਾ ਹੋ ਗਿਆ। ਬਾਕੀ ਇਹ ਸੰਯੋਗ ਹੈ ਤੁਹਾਡੇ ਵੀਜ਼ਾ ਦਾ ਆਪਣੇ ਆਪ ਕੇ, ਉਹ ਤੇ ਬਹਾਨਾ ਹੋ ਜਾਂਦਾ ਕਿ ਵੀ ਕਿਹਦੇ ਥਰੂ ਗਿਆ ਕਿਹਦੇ ਥਰੂ ਲੱਗਿਆ, ਬਾਕੀ ਇਹ ਸੁਖਮਨ ਦੀ ਮਿਹਨਤ ਵੀ ਹੈ। ਸੋ ਬਿਲਕੁਲ ਸਰ, ਪ੍ਰੈਕਟਿਸ ਹੈ ਇਹਨਾਂ ਦਾ, ਸਬਰ ਹੈ ਕਿ ਵਾਰ ਵਾਰ ਉਸ ਚੀਜ਼ ਨੂੰ ਡਿਸਕਸ ਕਰਕੇ ਇੱਕ ਵਾਰ ਇੱਕ ਜੋ ਐਪਲੀਕੈਂਟ ਨੂੰ ਵਾਰ ਵਾਰ ਉਹਨੂੰ ਨਾ ਉਹ ਪੱਕਾ ਕਰਾਉਂਦੇ ਕਿ ਵੀ ਤੁਸੀਂ ਇਸ ਚੀਜ਼ ਨੂੰ ਸਮਝੋ, ਇਸ ਚੀਜ਼ ਨੂੰ ਪੜ੍ਹੋ, ਇਸ ਚੀਜ਼ ਨੂੰ ਕੁਐਸਚਨ ਨੂੰ ਯਾਦ ਕਰੋ, ਇਹਦਾ ਜਵਾਬ ਇੱਦਾਂ ਦੇਣਾ ਹੈ। ਸੋ ਉਹਦਾ ਵੀ ਇੱਕ ਉਹਦਾ ਵੀ ਹੈ, ਬਹੁਤ ਹਾਰਡ ਵਰਕ ਹੈ ਜੀ ਮੇਰੇ ਤੇ, ਕਿਉਂਕਿ ਇਹਨਾਂ ਨੇ ਬਹੁਤ ਬਰੀਕੀ ਨਾਲ ਮੈਨੂੰ ਦੱਸਿਆ। ਨਹੀਂ ਤੁਹਾਡੀ ਭਾਜੀ ਇਹ ਤੇ ਸਭ ਦੀ ਮਿਹਨਤ ਹੈ, ਚਲੋ ਤੁਹਾਡੀ ਸਾਡੀ ਅਸੀਂ ਸਾਡਾ ਇਹ ਬਿਜ਼ਨਸ ਆ, ਸੋ ਇਹ ਤੇ ਚਲੋ ਇਸ ਤਰ੍ਹਾਂ ਹੀ ਇੱਕ ਦੂਸਰੇ ਨਾਲ ਲਿੰਕ ਬਣੇ ਆ। ਬਟ ਮੈਂ ਤੁਹਾਨੂੰ ਇਸ ਵਾਰ, ਮੈਨੂੰ ਲੱਗਦਾ ਸੀ ਕਿ ਜੇ ਇਸ ਵਾਰ ਰਿਫਿਊਜ਼ ਹੋ ਜਾਂਦਾ ਤੁਹਾਡਾ PR ਦਾ ਕੇਸ, ਸ਼ਾਇਦ ਤੁਹਾਨੂੰ ਫਿਰ ਫੈਡਰਲ ਕੋਰਟ ਹੀ ਜਾਣਾ ਪੈਂਦਾ, ਬਿਲਕੁਲ, ਕਿਉਂਕਿ ਇਹ ਜਿਹੜੇ ਕੇਸਿਸ ਆਏ, ਕਿਉਂਕਿ ਤੁਹਾਡਾ ਕੇਸ ਵੈਸੇ ਵੀ ਥੋੜਾ ਜਿਹਾ ਵੀਕ ਰਹਿ ਗਿਆ ਸੀ ਵਿਜ਼ਿਟ ਨਾ ਹੋਣ ਕਰਕੇ ਕੁਛ ਹੋਰ ਕਾਰਨਾਂ ਕਰਕੇ, ਔਰ ਜੇ ਇਸ ਵਾਰ ਨਾ ਅਪਰੂਵ ਹੁੰਦਾ ਫਿਰ ਤੁਹਾਨੂੰ ਪੱਕਾ ਫੈਡਰਲ ਕੋਰਟ ਤੇ, ਔਰ ਮੈਂ ਤੁਹਾਨੂੰ ਵਿੱਚ ਦੱਸੀ ਵੀ ਜਾਂਦਾ ਸੀ ਕਿ ਹਾਂਜੀ ਹੌਸਲਾ ਰਿਫਿਊਜ਼ ਕਰ ਦੇਵੇ 100 ਵਾਰੀ ਕਰ ਦੇਵੇ, ਬਟ ਉਹ ਇਸ ਬੇਸ ਤੇ ਰਿਫਿਊਜ਼ ਨਾ ਕਰੇ ਕਿ ਹਸਬੈਂਡ ਨੂੰ ਵਾਈਫ ਦੀ ਨੌਲੇਜ ਨਹੀਂ ਹੈਗੀ।
ਉਹਦੀ ਡੇਲੀ ਰੂਟੀਨ ਦੀ, ਕਿਉਂਕਿ ਜੇ ਇਸ ਤੇ ਕਰਦਾ ਫਿਰ ਜੋ ਜਿੰਨਾਂ ਹਾਲਾਤਾਂ 'ਚ ਮੈਰਿਜ ਹੋਈ ਉਹ ਤੋਂ ਸੈਟੀਸਫਾਈ ਨਹੀਂ ਹੁੰਦਾ, ਉਹ ਵੱਖਰੀ ਗੱਲ ਆ। ਪਰ ਜੇ ਤੁਹਾਡੇ ਤੁਹਾਨੂੰ ਨੌਲੇਜ ਨਹੀਂ ਆਪਣੀ ਵਾਈਫ ਬਾਰੇ, ਸੋ ਉਹਨਾਂ ਕੰਸਰਨ ਨੂੰ ਐਡਰੈਸ ਕਰਨਾ ਬਹੁਤ ਔਖਾ ਹੋ ਜਾਂਦਾ। ਈਵਨ ਆ ਸਰੀ ਦੇ ਵਿੱਚ ਜਿਹੜਾ ਬਸੰਤੀ ਕੇਸ ਆ, 20 ਸਾਲ ਤੋਂ ਚੱਲ ਰਿਹਾ ਆ, ਉਹ ਕਿੱਥੋਂ ਫਸਿਆ ਕੇਸ? ਇਸੇ ਗੱਲ ਤੋਂ ਫਸਿਆ ਕਿ ਵਾਈਫ ਦੀ ਜਦੋਂ ਇੰਟਰਵਿਊ ਕੀਤੀ ਗਈ ਉਹਨੂੰ ਇਹ ਵੀ ਨਹੀਂ ਸੀ ਪਤਾ ਕਿ ਮੇਰਾ ਹਸਬੈਂਡ ਕੀ ਕੰਮ ਕਰਦਾ। ਬਿਲਕੁਲ। ਤੇ ਸਰ ਮੈਂ ਬਾਕੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣਾ ਹਨਾ ਸਪੌਸ ਕੇਸ ਲਾਉਂਦੇ ਆ, ਉਹ ਜ਼ਰੂਰ ਸਰ ਨਾਲ ਰਾਬਤਾ ਕਾਇਮ ਕਰਨ ਤੇ ਸਰ ਦੀਆਂ ਵੀਡੀਓ ਦੇਖਣ, ਜਿੱਦਾਂ ਕਿ ਮੈਂ ਵੀਡੀਓ ਦੇਖਦਾ ਸੀਗਾ। ਮੈਂ ਦੱਸਣਾ ਚਾਹੁੰਦਾ ਵੀ ਮੈਂ ਸਰ ਦੀਆਂ ਵੀਡੀਓ ਜਿਹੜੀਆਂ ਡਾਊਨਲੋਡ ਕਰਕੇ ਰੱਖ ਲਈਆਂ ਸੀ, ਜਦੋਂ ਵੀ ਮੈਂ ਬੱਸ 'ਚ ਟਰੈਵਲ ਕਰਨਾ, ਮੈਂ ਘਰੇ ਹੋਣਾ ਜਾਂ ਮੈਂ ਕਿਤੇ ਘੁੰਮਣ ਜਾਣਾ, ਬਸ ਸਰ ਦੇ ਹੈੱਡਫੋਨ ਲੱਗੇ ਹੁੰਦੇ ਸੀ ਤੇ ਸਰ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਓ ਮਾਈ ਗੋਡ। ਦੱਸਣਾ ਚਾਹੁੰਦਾ ਵੀ ਜਿਹੜਾ ਇਹ ਆਪਣੇ ਹੁੰਦੇ ਆ ਆਪਣਾ ਉੱਥੇ ਜਾਈਦੇ ਆਪਾਂ, ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਤੁਹਾਨੂੰ ਮੂੰਹ ਦੇਖ ਕੇ ਤੁਹਾਡਾ ਉਹਨਾਂ ਨੇ ਵੀਜ਼ਾ ਨਹੀਂ ਦੇਣਾ, ਤੁਹਾਨੂੰ ਪਤਾ ਹੋਣਾ ਚਾਹੀਦਾ, ਟੋਟਲੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਸੋ ਜੇ ਤੁਸੀਂ ਵੀਜ਼ਾ ਲੈਣਾ ਤਾਂ ਅੱਜ ਤੋਂ ਹੀ ਅਮਰਜੋਤ ਸਰ ਦੀਆਂ ਵੀਡੀਓ ਦੇਖਣੀਆਂ ਸਟਾਰਟ ਕਰ ਦਿਓ। ਸੋ ਸ਼ਿਓਰ ਹੈ ਵੀ ਜ਼ਰੂਰ ਤੁਸੀਂ ਸਿੱਖੋਗੇ ਕੁਛ, ਹੈ ਨਾ, ਜਿਹੜੇ ਆਪਾਂ ਨਹੀਂ ਸਿੱਖ ਚਾਹੁੰਦੇ ਹੈਗੇ, ਆਪਾਂ ਨੂੰ ਨਹੀਂ ਨੌਲੇਜ ਹੁੰਦੀ, ਉਹ ਨੌਲੇਜ ਸਰ ਤੋਂ ਲੈ ਲਓਗੇ ਤੁਸੀਂ, ਤੇ ਜ਼ਰੂਰ ਸਾਰੇ ਸਕਸੈਸਫੁਲ ਹੋਣਗੇ। ਇਹ ਸਰ ਦੀ ਮਿਹਰ ਹੀ ਹੈ ਕੁਦਰਤੀ, ਜਿਹੜੇ ਵੀ ਕੇਸ ਸਰ ਕੋਲ ਆਏ ਨੇ ਉਹ ਜ਼ਰੂਰ ਸਕਸੈਸਫੁਲ ਹੋਣਗੇ। ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਜਿਨ੍ਹਾਂ ਨੇ ਫਾਈਲ ਤੁਹਾਡੀ ਲਾਈ ਸੀ, ਉਹਨਾਂ ਦਾ ਕੀ ਵਿਚਾਰ ਹੈ? ਉਹਨਾਂ ਨੇ ਕੀ ਦੱਸਿਆ ਤੁਹਾਨੂੰ ਇਹਦੇ ਬਾਰੇ, ਇੰਟਰਵਿਊ ਦੇ ਬਾਰੇ, ਜਦ ਤੁਹਾਨੂੰ ਅਪਰੂਵਲ ਜੇ ਹਾਂ ਹੋ ਗਈ, ਤੁਸੀਂ ਉਹਨਾਂ ਨੂੰ ਦੱਸਿਆ ਉਹਨਾਂ ਕਿ ਵੀ ਹਾਂ ਹੋ ਗਿਆ ਮੇਰਾ ਮੁਕੰਮਲ ਹੋ ਗਿਆ ਕੰਮ, ਔਰ ਉਹਨਾਂ ਉਹਨਾਂ ਦੇ ਕੀ ਰਾਏ ਹੁਣ ਇਮੀਗ੍ਰੇਸ਼ਨ ਕੰਸਲਟੈਂਟ? ਹਜੇ ਉਹਨਾਂ ਨਾਲ ਸਰ ਮੇਰੀ ਗੱਲ ਨਹੀਂ ਹੋਈ ਹੈਗੀ ਕਿਉਂਕਿ ਮੈਂ ਰਾਤ ਹੀ ਆਇਆ ਸੀਗਾ। ਅੱਛਾ। ਤੇ ਹੁਣ ਥੋੜਾ ਜਿਹਾ ਟਾਈਮ ਪਹਿਲੇ ਮੈਂ ਸੁੱਤਾ ਉੱਠਿਆ ਸੀਗਾ, ਸੁਖਮਨ ਵੀਰੇ ਦਾ ਫੋਨ ਆਇਆ ਤੇ ਉਹਨਾਂ ਨਾਲ ਮੈਂ ਅੱਜ ਸ਼ਾਮ ਨੂੰ ਗੱਲ ਕਰਾਂਗਾ। ਠੀਕ ਹੈ ਠੀਕ ਹੈ ਠੀਕ ਹੈ, ਚਲੋ ਥੈਂਕ ਯੂ ਵੈਰੀ ਮੱਚ, ਬਹੁਤ ਬਹੁਤ ਤੁਹਾਨੂੰ ਵਧਾਈਆਂ ਤੁਹਾਨੂੰ ਇਸ ਵੀਜ਼ੇ ਦੀ। ਪਰ ਹੁਣ ਵੀਜ਼ਾ ਤੁਹਾਡਾ ਲੱਗੇਗਾ ਮੇਰੇ ਖਿਆਲ, ਪਾਸਪੋਰਟ ਰਿਕੁਐਸਟ ਆਏਗੀ ਉਹਨਾਂ ਕੋਲ, ਕੰਸਲਟੈਂਟ ਕੋਲ ਆਏਗੀ, ਫਿਰ ਤੁਸੀਂ ਪਾਸਪੋਰਟ ਜਮ੍ਹਾਂ ਕਰੋਗੇ, ਵਿੱਚ 1-2 ਹਫ਼ਤੇ ਲੱਗ ਸਕਦੇ ਹੈ ਸ਼ਾਇਦ ਜ਼ਿਆਦਾ। ਅਤੇ ਜਦ ਤੱਕ ਮੇਰੇ ਖਿਆਲ ਇਹ ਕੋਰੋਨਾ ਵਾਇਰਸ ਵਾਲਾ ਸ਼ਾਇਦ ਠੀਕ ਹੋ ਜਾਏ, ਫਿਰ ਤੁਹਾਡਾ ਮੇਰੇ ਖਿਆਲ ਆਉਣਾ ਹੋ ਜਾਏਗਾ ਕੈਨੇਡਾ ਵੀ। ਤੁਹਾਨੂੰ ਇੱਥੇ ਭਾਜੀ ਜਦੋਂ ਤੁਹਾਨੂੰ ਲੈਂਡਿੰਗ ਪੇਪਰ ਜਿਹੜੇ ਉਹ ਮਿਲ ਜਾਂਦੇ ਲੈਂਡਿੰਗ ਆਰਡਰ ਦੇ, ਐਂਡ ਤੁਸੀਂ ਟਰੈਵਲ ਕਰ ਸਕਦੇ ਜੇ ਕਿਉਂਕਿ ਤੁਹਾਡੀ ਵਾਈਫ ਇੱਥੇ ਪੀਆਰ ਨੇ। ਠੀਕ ਹੈ ਜੀ। ਹਾਂ, ਤੁਹਾਨੂੰ ਅਜੇ ਤੱਕ ਅੱਜ ਦੇ ਹੁਣ ਦੇ ਟਾਈਮ ਤੱਕ ਤੁਹਾਨੂੰ ਕੋਈ ਮਤਲਬ ਤੁਹਾਡੇ ਤੇ ਇਸ ਤਰ੍ਹਾਂ ਦੀ ਰਿਸਟ੍ਰਿਕਸ਼ਨ ਨਹੀਂ ਆ ਜਿਨ੍ਹਾਂ ਦੀ ਫੈਮਿਲੀ ਦੇ ਵਿੱਚ, ਕਿਉਂਕਿ ਤੁਸੀਂ ਉਹਨਾਂ ਦੇ ਫੈਮਿਲੀ ਦਾ ਪਾਰਟ ਜੇ। ਸੋ ਤੁਸੀਂ ਟਰੈਵਲ ਇਸ ਟਾਈਮ ਤੱਕ ਕਰ ਸਕਦੇ ਜੇ ਤੁਹਾਡਾ ਵੀਜ਼ਾ ਸਟੈਂਪ ਹੋਇਆ ਹੋਵੇ ਤੇ ਤੁਹਾਡੇ ਕੋਲ ਲੈਂਡਿੰਗ ਆਰਡਰ ਦੇ ਪੇਪਰ ਹੋਣ ਤੇ। ਬਾਕੀ ਕੱਲ ਨੂੰ ਕੀ ਇਹਨਾਂ ਦਾ ਗਵਰਨਮੈਂਟ ਦਾ ਆਉਂਦਾ ਕੁਛ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ। ਠੀਕ ਹੈ। ਹਾਂਜੀ, ਚਲੋ ਤੁਹਾਨੂੰ ਭਾਜੀ ਬਹੁਤ ਬਹੁਤ ਮੁਬਾਰਕਾਂ, ਕੈਨੇਡੀਅਨ ਪੀਆਰ ਹੋ ਗਏ ਜੇ ਤੁਸੀਂ, ਚਲੋ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਥੈਂਕ ਯੂ ਸੁਖਮਨ ਵੀਰੇ। ਠੀਕ ਹੈ ਜੀ, ਥੈਂਕ ਯੂ ਥੈਂਕ ਯੂ ਅਪ੍ਰੀਤ, ਥੈਂਕ ਯੂ ਥੈਂਕ ਯੂ ਸਰ।